28 ਜੁਲਾਈ ਦਿਨ ਦੇ 1 ਵਜੇ ਤੁਹਾਨੂੰ ਹੈਡ ਮਰਾਲਾ ਤੋਂ ਹੈਡ ਤਰੀਮ ਤੱਕ ਅਪਡੇਟ ਦਿੰਦਾ ਪਿਆ। ਜ਼ਿਆਦਾਤਰ ਦੋਸਤ ਪਰੇਸ਼ਾਨ ਹਨ ਵੀ ਕੀ ਸੂਰਤ ਹਾਲ ਹੈ। ਸੋਸ਼ਲ ਮੀਡੀਆ ਤੇ ਵੰਦ ਪੋਨੀਆਂ ਖਬਰਾਂ ਗਰਦਿਸ਼ ਕਰਦੀਆਂ ਪਈਆਂ ਨੂੰ। ਅੱਜ ਦਿਨ ਦੇ 1 ਵਜੇ ਹੈਡ ਮਰਾਲਾ ਤੇ 92,000 ਕਿਊਸੈਕ ਦੀ ਆਮਦ ਹੈ ਤੇ 80,000 ਦਾ ਇਖਰਾਜ ਹੈ। ਹੈਡ ਖਾਨ ਕੀ ਤੇ 99,000 ਆਮਦ ਹੈ ਤੇ 83,000 ਇਖਰਾਜ ਹੈ। ਉਸ ਤੋਂ ਬਾਅਦ ਜਨਾਬ ਹੈਡ ਕਾਦਰਾਬਾਦ 87,000 ਆਮਦ ਹੈ ਤੇ 82,000 ਇਖਰਾਜ ਹੈ। ਚਨੌਰ 57,000 ਆਮਦ ਹੈ 57 ਇਖਰਾਜ। ਹੈਡ ਤਰੀਮ ਤੇ 1,31,000 ਆਮਦ ਹੈ ਤੇ 1,23,000 ਇਖਰਾਜ।